देना चाहता हूँ। मैदान पर उतरने से पहले मैं हमेशा प्लेयर्स से कहता था कि हम सब पर करोड़ों लोगों की उम्मीदें टिकी हुई है, हमें डटकर खेलना चाहिए। आज कोरोना वायरस के संकट के समय जब हम सब घर पर सेफ हैं, हमारे लिए कुछ फरिश्ते मैदान पर उतरे। डॉक्टर्स, नर्सेस, वार्ड बॉयज और सारा मेडिकल स्टाफ हमारा ख्याल रख रहे हैं। कुछ लोग हम तक जरूरी सामान लाइन पर पहुंचाने में लगे हुए हैं। पुलिस हमारी सुरक्षा कर रही है। ये सब लोग फरिश्ते हैं जो अपने बारे में ना सोचकर हमारे लिए काम कर रहे हैं और हमें सुरक्षित रख रहे हैं। इनके हौसले पर देश की उम्मीदें टिकी हुई है। तो जब भी आप ऐसे किसी उम्मीद के फरिश्ते से मिले तो उन्हें जरूर दिल से धन्यवाद कहिएगा, इससे उनका हौसला और बढ़े। हमारा हर एक काम देश के नाम चाहिए। नेशनल हेल्थ मिशन जम्मू कश्मीर द्वारा चलाई जा रही है। नमस्कार, मैं डॉक्टर इलियास शर्मा, मैं यूरोलॉजिस्ट हूं और मैं गवर्नमेंट मेडिकल कॉलेज जम्मू च एज हेड ऑफ द डिपार्टमेंट ऑफ यूरोलॉजी काम कर रहा हूं। मैं आज थोड़े कने कुछ चीजा शेयर करना चाहना। ये जरा कोविड 19 पैंडेमिक चला रहा है उसके बारे जिया तुसे पता है कि पूरी दुनिया ते सारा देश उथल पुथल होई गया है इस पैंडेमिक के कारण। ये साड़ी देश पहला केस ऑलमोस्ट फरवरी मार्च के महीने च आया हा और अदों को अस देखने के बल्ले बल्ले केस जड़े ने ये बढ़ते गए जा रहे हैं। साड़े जो प्रधानमंत्री उन्होंने एक बड़ा अच्छा स्टेप लिया है लॉकडाउन का, इनिशियली जिले कोरोना आया है जिसके कारण इतने जो पैंडेमिक का जो ऑनसेट है वो काफी हद तक डिले हुई है और उस डिले के कारण अस सारे डॉक्टर ये मौका मिली है कि तैयारी कर ला चाहे अगे के अगे ट्रीटमेंट किए करने लोगों की पूरा अरेंजमेंट कर ला चाहे हूँ बल्ले बल्ले लॉकडाउन जो है खुला है और फिर भी जो केसिस भी बढ़ा रहे हैं। इस करी साढ़े को इंपॉर्टेंट असें पहले समझाना पौंदा है लोकें के इसका मोड ऑफ ट्रांसमिशन की है, मतलब कि एक आदमी को दूए आदमी च कोरोना वायरस किया जाता है। ये तुसें याद रख लेना चाहिए कि कोरोना वायरस एक आदमी तो दूए आदमी च सिर्फ त्रै जगह तक जाई सकता है। पहली जगह हुई नक, मतलब नक का मतलब यह होया कि अगर तुसें सह लिया जिथे वायरस हो है वो नक के थ्रू थोड़े अंदर फेफड़े च जाई सकती। दूआ जो तरीका वायरस का थोड़ी बॉडी से जाने का है वो है मुंह। अगर तुसें कह कोई ऐसी चीज हाथ च जिथे लगता है जिस वायरस से हाथ लग गया वो हाथ तुम मुंह की तरफ ले जाओ या नक्का की तरफ ले जाओ वो वायरस थोड़े मुंह के जरिए फिर थोड़े बॉडी के अंदर जाई सकती है, फेफड़े जाई सकती है, बाकी बॉडी के सिस्टम च जाई सकती है और कभी कभी ये वायरस अखें के जरिए भी जाई सकती है। तो ये जिहड़े त्रै एरिया है ना नक मूँह ते अख ये सारे फेस के उपर आते हैं। इस करी सारे को ज्यादा जरूरी जड़ा है वह असं अपने फेस की प्रोटेक्ट करना और क्योंकि यदा इलाज इन्नी अच्छी तरह ईजाद नहीं हो कुछ दवाइया आई नहीं जिसके बारे में तुम्हें बाद में दसदा। सारे को अच्छा इलाज इस बीमारी का है कि इसी प्रिवेंट किया जाए कि मतलब तुम्हें लगा या नहीं वो की प्रिवेंट किया जाए वो भी मैं तुम्हें डिटेल से दसना चाहता। ये बीमारी जी है ये हवा चो भी आती है, एक आदमी तो आदमी कोई खंघा थोड़े को खड़ोता हुआ है और उन्हें सोशल डिस्टेंसिंग नहीं मेनटेन की, मतलब कि 6 फुट डिस्टेंस के 6 फुट के अंदर अंदर थोड़े को खड़ोते खंघा है या छिक है तो वो मूह चो जो ड्रॉपलेट निकलते हैं वो जो वायरस हवा चली जाती है उसे तुम अगर सह लिया तो थोड़े फेफड़े जाई सकती है। तो ये बड़ा जरूरी है कि पहली गल तुसें सोशल डिस्टेंसिंग करनी। सोशल डिस्टेंसिंग का मतलब है कि कोई होर इंसान थोड़े अगे पिछे हो कुछ पब्लिक प्लेस जाना हो या बाहर जाना हो एटलीस्ट 6 फुट का डिस्टेंस मेनटेन करो उस आदमी को ताकि तुसें अगर वो खंघे भी तो थोड़े उपर ना इफेक्ट हो। इको ही है सोशल डिस्टेंसिंग। दूआ हुई है मास्क। हूँ मास्क का ये क्या रोल मनिया जाता, देखो मास्क का यह रोल है मास्क एक तो तुस मास्क पा के अगर तुसें खंग लगे तो तुस जल खे तो थोड़े जो मूह चो कीटाणु निकलते हैं ड्रॉपलेट के उसके जरिए
ਉਹ ਮਾਸਕ ਕਰਨੇ ਰੁਕਿਆ ਕਰਦੇ ਉਹ ਆਜ ਨਹੀਂ ਲਿਆ ਕਰ ਇੱਕ ਤਾਂ ਤੁਸੀਂ ਦੂਏ ਸੋਸਾਇਟੀ ਚ ਸਪਰੈਡ ਨਹੀਂ ਕਰਕੇ ਇਹਦਾ ਇੱਕ ਇਹ ਰੋਲ ਹੈ ਦੂਆ ਇਹ ਰੋਲ ਹੈ ਕਿ ਅਗਲਾ ਕੋਈ ਖਤਰਾ ਹੋਇਆ ਹੈ ਉਹਦੇ ਚੋਂ ਕੋਈ ਕੀਟਾਣੂ ਅਗਰ ਮੂੰਹਾਂ ਚੋਂ ਖੰਗਾਂ ਚੋਂ ਨਿਕਲਾ ਦੇ ਛਿੱਕਾਂ ਚੋਂ ਨਹੀਂ ਨਿਕਲਾ ਦੇ ਹੁਣ ਉਹ ਤੁਹਾਡੇ ਮੂੰਹ ਚ ਜਾਣੇ ਕੋਲੋਂ ਪ੍ਰੀਵੈਂਟ ਹੋਈ ਆ ਕਰ ਤੇ ਇਸ ਕਰੀ ਮਾਸਕ ਪਾਉਣਾ ਬੜਾ ਜ਼ਰੂਰੀ ਹੈ ਜਿਲ੍ਹੇ ਵੀ ਤੁਸੀਂ ਬਾਹਰ ਨਿਕਲਣਾ ਘਰਾਂ ਦਾ ਮਾਸਕ ਦੇ ਬਗੈਰ ਨਹੀਂ ਨਿਕਲਣਾ ਔਰ ਇਹ ਤੇ ਇੱਕ ਰੂਲ ਵੀ ਬਣਿਆ ਇਹਦਾ ਕਿ ਅਗਰ ਤੁਸੀਂ ਮਾਸਕ ਨਹੀਂ ਪਾਈਏ ਅਗਰ ਤੁਸੀਂ ਬਾਹਰ ਨਿਕਲੋ ਇੱਕ ਆਫੀਸ਼ਲੀ ਪਨਿਸ਼ੇਬਲ ਅਫੈਂਸ ਹੋਈ ਹੈਗਾ ਕਿ ਮਤਲਬ ਤੁਸੀਂ ਪਨਿਸ਼ ਕੀਤਾ ਜਾ ਸਕਦਾ ਹੈ ਅਗਰ ਤੁਸੀਂ ਕੋਈ ਪਕੜ ਲਿਆ ਬਗੈਰ ਮਾਸਕ ਦੇ ਤਾਂ ਮਾਸਕ ਜ਼ਰੂਰ ਪਾਓ ਔਰ ਇਹ ਨਹੀਂ ਸੋਚੀਏ ਪਾਓ ਕਿ ਪਨਿਸ਼ਮੈਂਟ ਵਾਸਤੇ ਪਾਉਣਾ ਹੈ ਇਹ ਤੁਹਾਡੀ ਪ੍ਰੋਟੈਕਸ਼ਨ ਵਾਸਤੇ ਤੇ ਬਾਕੀ ਸੋਸਾਇਟੀ ਦੀ ਪ੍ਰੋਟੈਕਸ਼ਨ ਵਾਸਤੇ ਹੈ ਤਾਂ ਕਿ ਇਹ ਬਿਮਾਰੀ ਸਪਰੈਡ ਅੱਗੇ ਨਹੀਂ ਹੋਵੇ ਦੂਆ ਮਾਸਕ ਕਿਵੇਂ ਪਾਉਣਾ ਔਰ ਮਾਸਕ ਚ ਇਹ ਬੜਾ ਜ਼ਰੂਰੀ ਹੈ ਕਿ ਤੁਹਾਡਾ ਨੱਕ ਅਤੇ ਮੂੰਹ ਦੋਵੇਂ ਕਵਰਡ ਹੋਣੇ ਚਾਹੀਦੇ ਹੁਣ ਮਾਸਕ ਕਿਸ ਕਿਸਮ ਦਾ ਹੈ ਬੜੀ ਜਿਹੜੇ ਸਾਡੇ ਮਾਸਕ ਜਿਹੜੇ ਨੇ ਉਹ ਮਾਰਕੀਟ ਚ ਆਈ ਇਹਦੇ ਨੇ ਉਹ ਤੁਸੀਂ ਸਰਜੀਕਲ ਮਾਸਕ ਵੀ ਐਡ ਜਾਂ ਤੁਸੀਂ ਘਰ ਬਣਾਏ ਦਾ ਮਾਸਕ ਵੀ ਪਾਈ ਸਕਦੇ ਹੋ ਸਾਰੇ ਕੋਲੋਂ ਜਿਹੜਾ ਬਿਹਤਰ ਮਾਸਕ ਹੈ ਉਹ ਜ਼ਿਆਦਾਤਰ ਪ੍ਰੋਫੈਸ਼ਨਲ ਦੇ ਪਾਸੇ ਜਿਹੜੇ ਡਾਕਟਰ ਆ ਨਰਸ ਨੇ ਉਹਨੇ N95 ਮਾਸਕ ਆਉਂਦੇ ਨੇ ਉਹਦੀ ਤੇ ਸ਼ੋਰਟੇਜ ਚੱਲਦੀ ਹੈ ਇਸ ਕਰੀ ਆਮ ਪਬਲਿਕ ਚੋਂ ਪਾਣੀ ਦੀ ਜ਼ਰੂਰਤ ਨਹੀਂ ਹੈ ਮਗਰ ਜਿਹੜੇ ਹੈਲਥ ਕੇਅਰ ਪ੍ਰੋਫੈਸ਼ਨਲ ਜਿਹੜੇ ਨਰਸਿਸ ਨੇ ਡਾਕਟਰਸ ਨੇ ਜਾਂ ਜਿਹੜੇ ਲੈਬ ਟੈਕਨੀਸ਼ੀਅਨ ਜਿਹੜੇ ਟੈਸਟਿੰਗ ਕਰਾ ਰਹੇ ਨੇ ਉਹਦੇ ਵਾਸਤੇ N95 ਮਾਸਕ ਪਾਉਣਾ ਬੜਾ ਜ਼ਰੂਰੀ ਹੋ ਜਾਂਦਾ ਔਰ N95 ਮਾਸਕ ਚ ਵੀ ਜਿਹੜੇ ਵਾਲਵ ਵਾਲਾ ਮਾਸਕ ਹੈ ਨਾ ਉਹ ਨਹੀਂ ਪਾਉਣਾ ਚਾਹੀਦਾ ਉਹ ਇਸ ਕਰੀ ਕਿਉਂਕਿ ਜਿਹੜੇ ਵਾਲਵ ਹੈ ਉਹਦੇ ਚ ਤੁਸੀਂ ਆਪੋ ਪ੍ਰੋਟੈਕਸ਼ਨ ਮਿਲੀ ਆ ਮਗਰ ਜਿਹੜੀ ਤੁਸੀਂ ਹਵਾ ਛੋੜਨੀ ਹੈ ਉਹ ਬਗੈਰ ਫਿਲਟਰ ਹੋਏ ਤੋਂ ਬਾਹਰ ਆਉਂਦੀ ਹੈ ਤੇ ਦੂਏ ਨੁਕਸਾਨ ਕਰ ਸਕਦੀ ਹੈ ਤੁਹਾਡੇ ਵਾਸਤੇ N95 ਮਾਸਕ ਅਗਰ ਵਾਲਵ ਵਾਲਾ ਹੈ ਸੋਸ਼ਲ ਡਿਸਟੈਂਸਿੰਗ ਕਰਨਾ ਬੜਾ ਜ਼ਰੂਰੀ ਹੈ ਤੀਜਾ ਬੜਾ ਜ਼ਰੂਰੀ ਜਿਹੜਾ ਸਟੈਪ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਹੱਥੇ ਦੇ ਜਿਹੜੀ ਹੈ ਕੋਈ ਚੀਜ਼ ਅਸੀਂ ਟੱਚ ਕਰਦਾ ਹੈ ਕੱਚਾ ਜਿੱਥੇ ਵਾਇਰਸ ਹੋਇਆ ਹੈ ਉਹ ਸਾਡੇ ਮੂੰਹ ਜਾਂ ਨੱਕਾਂ ਹੀ ਲੱਗੀ ਆ ਤੇ ਫਿਰ ਉਹ ਤੂੰ ਸਾਡੀ ਬਾਡੀ ਚਲੀ ਹੁੰਦੀ ਹੈ ਇਸ ਕਰੀ ਸਾਡੇ ਹੱਥ ਬਿਲਕੁਲ ਸਾਫ਼ ਹੋਣੇ ਚਾਹੀਦੇ ਹਮੇਸ਼ਾ ਤੇ ਇਹਦੇ ਚ ਇਹ ਜ਼ਰੀਆ ਕਰ ਸਕਦੇ ਹਾਂ ਕਿ ਬਾਰ ਬਾਰ ਸੋਪ ਸਾਬਣ ਕਰਨੇ ਹੱਥ ਧੋਦੇ ਰਹੋ ਚਾਹੇ ਔਰ ਉਹ ਜਿਹੜਾ ਧੋਣੇ ਦਾ ਤਰੀਕਾ ਹੈ ਉਹਦੇ ਚ ਵੀ ਡਿਫਾਈਨਡ ਹੈ ਕਿ ਤੁਸੀਂ ਆਪਣੇ ਮਨ ਚ ਪੀਹ ਦੀ ਗਿਣਤੀ ਕਿੰਨੀ ਇੰਨੀ ਦੇਰ ਤੱਕ ਤੁਹਾਨੂੰ ਸਾਬਣ ਮਰਦੇ ਰਹਿਣਾ ਧੋਣਾ ਨਹੀਂ ਪਾਣੀ ਕਰਨੇ ਜਿੰਨੀ ਦੇਰ ਤੱਕ ਪੀਹ ਪੂਰੇ ਕੋਈ ਅਗਰ ਗਿਣੀ ਹੈ ਤੇ ਉਸਦੇ ਬਾਅਦ ਤੁਸੀਂ ਪਾਣੀ ਪਾਈਏ ਆਪਣੇ ਇਹ ਜ਼ਿੰਮੇਵਾਰੀ ਤੁਸੀਂ ਕਰਕੇ ਇੰਨਾ ਫਾਇਦਾ ਹੋਊਗਾ ਕਿਉਂਕਿ ਤੁਹਾਡੇ ਹੱਥ ਸਾਫ਼ ਹੋਣ ਪਰ ਕੋਈ ਟੱਚ ਵੀ ਕਿਤੇ ਦਾ ਹੋਗਾ ਤੁਸੀਂ ਹੱਥ ਤੋਂ ਹੀ ਲੱਗੇ ਤੇ ਕਰੋਨਾ ਨਹੀਂ ਤਾਂ ਸਹੀ ਹੋਊ ਦੂਜਾ ਤਰੀਕਾ ਹੈ ਅਗਰ ਤੁਸੀਂ ਸਾਬਣ ਦਾ ਨਹੀਂ ਕਰ ਸਕਦੇ ਜਾਂ ਪਾਣੀ ਅਵੇਲੇਬਲ ਨਹੀਂ ਹੈ ਔਰ ਤੁਸੀਂ ਬਾਹਰ ਹੋ ਛੋਟੀ ਜਿਹੀ ਇੱਕ ਸੈਨੇਟਾਈਜ਼ਰ ਦੀ ਜਿਹੜੀ ਬੋਤਲ ਹੈ ਉਹ ਆਪਣੇ ਜੇਬ ਚ ਰੱਖ ਲਈ ਤੇ ਵਿੱਚ ਤੁਸੀਂ ਜਿੱਥੇ ਛੱਕ ਲੱਗਿਆ ਫਿਰ ਹੱਥ ਬੋਤਲ ਲੱਗੀ ਆ ਉਸ ਜਗ੍ਹਾ ਪਾਈਏ ਥੋੜਾ ਜਿਹਾ ਸਾਫ਼ ਕਰ ਲਿਆ ਇਹਦੇ ਨਾਲ ਵਾਇਰਸ ਤੁਹਾਡੇ ਹੱਥ ਚੋਂ ਵਧੀਆ ਔਰ ਜਿਹੜਾ ਤੁਸੀਂ ਹੱਥ ਬਿਨਾਂ ਉਸਦੇ ਤੁਹਾਡੇ ਨਾਲੇ ਦੇ ਅਗਰ ਮੂੰਹ ਜਾਂ ਨੱਕਾਂ ਚ ਲੱਗੇ ਤੇ ਉਹ ਵਾਇਰਸ ਨਹੀਂ ਜਾਏ ਮਗਰ ਕੋਸ਼ਿਸ਼ ਇਹ ਕਰੋ ਕਿ ਮੂੰਹਾਂ ਦੇ ਹੱਥਾਂ ਚ ਆਪਣੇ ਹੱਥ ਮੂੰਹਾਂ ਤੇ ਨੱਕਾਂ ਹੀ ਆਪਣੇ ਹੱਥ ਜ਼ਿਆਦਾ ਨਹੀਂ ਲਾਓ ਤੇ ਇਹ ਜਿਹੜੇ ਤਰੀਕੇ ਨੇ ਇੱਕ ਤਾਂ ਸੋਸ਼ਲ ਡਿਸਟੈਂਸਿੰਗ ਦੂਆ ਮਾਸਕ ਤ੍ਰੀਆ ਬਾਰ ਬਾਰ ਹੱਥ ਧੋਣਾ ਔਰ ਸੈਨੇਟਾਈਜ਼ ਕਰਨਾ ਇਹ ਤਰ੍ਹਾਂ ਤਰੀਕੇ ਨੇ ਜਿਹਦੇ ਕਰਨੇ ਪ੍ਰੀਵੈਂਟ ਕੀਤਾ ਜਾ ਸਕਦਾ ਹੈ ਇੱਕ ਆਦਮੀ ਤੋਂ ਦੂਜੇ ਆਦਮੀ ਹੀ ਵਾਇਰਸ ਲੱਗਣਾ ਔਰ ਇਹ ਤਰੀਕੇ ਨੇ ਜਿਹੜੇ ਲਾਂਗ ਟਰਮ ਅਸੀਂ ਹੈਲਪ ਕਰ ਸਕਦੇ ਹਾਂ ਕਿ ਇਹ ਜਿਹੜਾ ਪੈਂਡੇਮਿਕ ਸਾਡੇ ਸੋਸਾਇਟੀ ਚ ਜ਼ਿਆਦਾ ਨਹੀਂ ਫੈਲਿਆ ਅਗਲੀ ਜਿਹੜੀ ਚੀਜ਼ ਹੈ ਅਗਰ ਤੁਸੀਂ ਘਰ ਬਹਿਏ ਆਪਣਾ ਕੰਮ ਨਿਪਟਾਈ ਸਕਦੇ ਹੋ ਤਾਂ ਘਰ ਬਹਿਏ ਕਰ ਨਿਪਟਾਓ ਬਾਹਰ ਜਾਣੇ ਦੀ ਜ਼ਰੂਰਤ ਨਹੀਂ ਹੈ ਅੱਜ ਕੱਲ੍ਹ ਡਿਜੀਟਲ ਜ਼ਮਾਨਾ ਆਈ ਜਾਂਦਾ ਇੰਟਰਨੈਟ ਲੱਗੇ ਦੇ ਨੇ ਅਗਰ ਘਰ ਆ ਕਰ ਸਕਦੇ ਹੋ ਤਾਂ ਕਰੋ ਅਗਰ ਨਹੀਂ ਕਰ ਸਕਦੇ ਤਾਂ ਫਿਰ ਬਾਹਰ ਨਿਕਲੋ ਤੇ ਫਿਰ ਜਿਹੜੇ ਮੈਂ ਤੁਸੀਂ ਪ੍ਰੀਕਾਸ਼ਨ ਜਿਹੜੇ ਦੱਸੇ ਨੇ ਉਸਦੇ ਉੱਪਰ ਜ਼ਰੂਰ ਚੱਲੋ ਦੂਸਰਾ ਹੁਣ ਅੱਗੇ ਆਈ ਹੈ ਇੱਕ ਵਾਰੀ ਤੁਸੀਂ ਅਗਰ ਸਿਮਟਮ ਆਉਣ ਤੇ ਕੀ ਸਿਮਟਮ ਤੁਸੀਂ ਕਿਵੇਂ ਪਤਾ ਚੱਲੇ ਕਿ ਕਰੋਨਾ ਹੋਈ ਇਹਦਾ ਉਹ ਕੀ ਹੁੰਦਾ ਕਿ ਅਗਰ ਕਿਸੇ ਕਰੋਨਾ ਹੋਇਆ ਉਸੇ ਯਾਰ ਤੇ ਬੁਖਾਰ ਚੜਦਾ ਹੈ ਜਾਂ ਗਲਾ ਦਰਦ ਹੋ ਜਾਂਦਾ ਜਾਂ ਡਰਾਈ ਖਾਂਸੀ ਹੋ ਜਾਂਦੀ ਬਾਰ ਬਾਰ ਉਸੇ ਖਾਂਸੀ ਹੁੰਦੀ ਜਾਂ ਉਸਦਾ ਜਿਹੜਾ ਚੱਖਣੇ ਦਾ ਜਿਹੜਾ ਜ਼ਰੀਆ ਹੈ ਟੇਸਟ ਉਹ ਖਤਮ ਹੋ ਜਾਂਦਾ ਨੱਕ ਦੀ ਸਮੈਲ ਜਿਹੜੀ ਹੈ ਉਸੇ ਆਉਣਾ ਬੰਦ ਹੋ ਜਾਂਦੀ ਤੇ ਕਦੇ ਕਦੇ ਸਾਹ ਲੈਣੇ ਪ੍ਰੋਬਲਮ ਹੋ ਜਾਂਦੀ ਹੈ ਇਹ ਸਾਰੀਆਂ ਜਿਹੜੀਆਂ ਸਿਮਟਮ ਇਹ ਜਿਹੜੀਆਂ ਬਿਮਾਰੀ ਦੇ ਸਿਮਟਮ ਨੇ ਜਿੰਨਾ ਵੀ ਤੁਸੀਂ ਇਹੋ ਜਿਹੇ ਕੋਈ ਸਿਮਟਮ ਹੋਣ ਤੁਸੀਂ ਜ਼ਰੂਰ ਡਾਕਟਰ ਵੀ ਦੱਸਣਾ ਔਰ ਆਪਣਾ ਕੋਵਿਡ ਦਾ ਟੈਸਟ ਕਰਾਉਣਾ ਚਾਹੀਦਾ ਤਾਂ ਕਿ ਤੁਸੀਂ ਪਹਿਲੇ ਬਿਮਾਰੀ ਡਾਇਗਨੋਸ ਹੋਈ ਹੈ ਔਰ ਉਹਦੇ ਕਰਕੇ ਇਲਾਜ ਸ਼ੁਰੂ ਹੋਈ ਆ ਹੁਣ ਸਾਡੇ ਇੱਥੇ ਜੰਮੂ ਚ
ਪ੍ਰਾਈਵੇਟ ਚ ਵੀ ਤੇ ਗਵਰਨਮੈਂਟ ਮੈਡੀਕਲ ਕਾਲਜ ਚ ਵੀ ਸੈਂਟਰ ਖੁੱਲੀ ਜਾਂਦੇ ਜਿੱਥੇ ਟੈਸਟ ਅੱਜ ਕੱਲ ਫਟਾਫਟ ਕਰੀ ਉੱਠਦੇ ਨਾਲ ਉਹਦੇ ਰਿਜ਼ਲਟ ਵੀ ਆਈ ਜਾਂਦੇ ਨੇ ਤੇ ਤੁਸੀਂ ਜਾਈਏ ਉਹ ਟੈਸਟ ਕਰਾ ਲੈਣਾ ਚਾਹੀਦਾ ਅਗਰ ਤੁਸੀਂ ਖਾਂਸੀ ਹੋਇਆ ਜ਼ੁਕਾਮ ਹੋਇਆ ਬੁਖਾਰ ਹੋਇਆ ਗਲਾ ਦਰਦ ਹੋਇਆ ਸਾਹ ਲੈਣ ਚ ਤਕਲੀਫ ਹੋਇਆ ਜਾਂ ਹੋਰ ਕੋਈ ਡਾਇਰੀਆ ਹੋਇਆ ਰੇਅਰਲੀ ਕਦੇ ਕਦੇ ਟੱਟੀਆਂ ਲੱਗੀਆਂ ਜਾਂ ਟੇਸਟ ਤੇ ਸਮੈਲ ਕਰਨੇ ਦੀ ਜਿਹੜੀ ਤੁਹਾਡੀ ਸ਼ਕਤੀ ਹੈ ਉਹ ਘਟੀਆ ਤੇ ਇਹ ਸਾਰੇ ਸਿੰਪਟਮ ਨੇ ਜਿਹਦੇ ਚ ਕੋਵਿਡ ਹੋਣ ਦਾ ਚਾਂਸ ਹੁੰਦਾ ਤੇ ਇਹਦੇ ਤੁਸੀਂ ਟੈਸਟ ਕਰਾਏ ਜਾਣਾ ਚਾਹੀਦਾ ਤੇ ਟੈਸਟ ਨੈਗੇਟਿਵ ਆਈ ਆ ਤੇ ਕੱਖ ਨੀ ਹੋ ਕਿਉਂਕਿ ਅੱਜ ਕੱਲ੍ਹ ਕਾਮਨ ਚ ਕੰਮ ਕਰਨੇ ਵੀ ਇਹ ਸਾਰੀਆਂ ਸਿੰਪਟਮ ਆਈ ਸਕਦੇ ਤੇ ਉਹਦੇ ਡਰਨੇ ਵਾਲੀ ਗੱਲ ਨੀ ਹੁੰਦੀ ਹੈ ਮਗਰ ਕੋਵਿਡ ਆਈ ਆ ਡਾਇਗਨੋਸ ਆਈ ਆ ਤੇ ਫਿਰ ਉਹਦੇ ਅੱਗੇ ਟ੍ਰੀਟਮੈਂਟ ਕਰਾਉਣਾ ਵੀ ਬੜਾ ਜ਼ਰੂਰੀ ਹੋ ਜਾਂਦਾ ਅੱਜ ਕੱਲ੍ਹ ਸਾਡੇ ਜੰਮੂ ਚ ਕੋਵਿਡ ਹਸਪਤਾਲ ਖੁੱਲੀ ਗਏ ਨੇ ਜਿਹੜੇ ਸਿਰਫ ਕੋਵਿਡ ਹਸਪਤਾਲ ਦੇ ਕੋਵਿਡ ਦੇ ਮਰੀਜ਼ਾਂ ਹੀ ਟ੍ਰੀਟ ਕਰਾ ਰਹੇ ਜੀ ਆ ਪਹਿਲੇ ਜਿਹੜਾ ਸਾਈਕੈਟਰੀ ਹਸਪਤਾਲ ਆ ਉਹ ਪੂਰਾ ਕੋਵਿਡ ਹਸਪਤਾਲ ਬਣੀ ਜਾਂਦਾ ਹੈ ਹੁਣ ਜਿਹੜਾ ਗਾਂਧੀਨਗਰ ਹਸਪਤਾਲ ਆ ਪਹਿਲੇ ਜਿਹੜਾ ਉਹ ਪੂਰਾ ਕੋਵਿਡ ਹਸਪਤਾਲ ਚ ਕਨਵਰਟ ਕੀਤਾ ਕੀਤਾ ਗਿਆ ਗਵਰਨਮੈਂਟ ਦੁਆਰਾ ਔਰ ਜਿਹੜਾ ਪਹਿਲੇ ਸੀ ਡੀ ਹਸਪਤਾਲ ਆ ਚੈਸਟ ਡਿਸੀਜ਼ ਹਸਪਤਾਲ ਆ ਉਹ ਵੀ ਕੋਵਿਡ ਹਸਪਤਾਲ ਬਣੀ ਜਾਂਦਾ ਤੇ ਐਟ ਪ੍ਰੈਜੈਂਟ ਸਾਡੇ ਕੋਲ ਤਰੇ ਕੋਵਿਡ ਹਸਪਤਾਲ ਜਿਹੜੇ ਫੁੱਲ ਫਲੈਜ ਚਲਾਉਂਦੇ ਨੇ ਇੱਕ ਗਵਰਨਮੈਂਟ ਸੈਟਅਪ ਚ ਔਰ ਉੱਥੇ ਬਿਹਤਰੀਨ ਟ੍ਰੀਟਮੈਂਟ ਅਵੇਲੇਬਲ ਹੈ ਜਿਹੜੇ ਜਿਹੜੇ ਵੀ ਨਵੇਂ ਡਰੱਗਸ ਆ ਗਏ ਦਵਾਈਆਂ ਆ ਗਈਆਂ ਕੋਵਿਡ ਟ੍ਰੀਟ ਕਰਨੇ ਜੀਆਂ ਰੈਮਡੈਸੀਵੀਰ ਤੁਸੀਂ ਸੁਣਿਆ ਹੋਣਾ ਟੀਵੀ ਚ ਉਹ ਵੀ ਸਾਡੇ ਮੈਡੀਕਲ ਕਾਲਜ ਚ ਅਵੇਲੇਬਲ ਹੋਈ ਜਾਂਦਾ ਔਰ ਆਕਸੀਜਨ ਵੈਂਟੀਲੇਟਰ ਵੀ ਅਵੇਲੇਬਲ ਹੈ ਤੇ ਘਬਰਾਣੇ ਦੀ ਜੇ ਲੋੜ ਨਹੀਂ ਹੁੰਦੀ ਹੈ ਅਗਰ ਤੁਸੀਂ ਪਾਜ਼ਿਟਿਵ ਆਈ ਵੀ ਗਿਆ ਤੇ ਬੈਟਰ ਇਹ ਹੁੰਦਾ ਕਿ ਇਮੀਡੀਏਟਲੀ ਤੁਸੀਂ ਹਸਪਤਾਲ ਚ ਐਡਮਿਟ ਹੋਣਾ ਚਾਹੀਦਾ ਤਾਂ ਕਿ ਤੂੰ ਘਰ ਨਹੀਂ ਰਹੋ ਡਰੀ ਹੈ ਕਿਉਂਕਿ ਬਾਕੀ ਫੈਮਿਲੀ ਚ ਵੀ ਇਹ ਜਿਹੜੀ ਬਿਮਾਰੀ ਫੈਲੀ ਸਕਦੀ ਹੈ ਤੇ ਘਰਾਵੇ ਵੀ ਜਿਹੜਾ ਡੇਂਜਰ ਹੋ ਸਕਦਾ ਔਰ ਉਹਦੇ ਚ ਮੈਂ ਇੱਕ ਚੀਜ਼ ਹਾਈਲਾਈਟ ਕਰਨਾ ਚਾਹੁੰਦਾ ਕਿ ਘਰਾਂ ਜਿਹੜੇ ਸਾਡੇ ਬਜ਼ੁਰਗ ਨੇ ਸਪੈਸ਼ਲੀ ਉਹਦੇ ਚ ਜ਼ਿਆਦਾ ਅਸੀਂ ਕੇਅਰਫੁਲ ਹੋਣਾ ਕਿ ਉਹਦੇ ਕਰਨੇ ਅਸੀਂ ਡਿਸਟੈਂਸ ਮੇਨਟੇਨ ਕਰ ਸਕਦੇ ਕਿਉਂਕਿ ਉਹਦੇ ਚ ਮੋਰਟੈਲਿਟੀ ਰੇਟ ਉਹਦੇ ਚ ਜ਼ਿਆਦਾ ਪਾਇਆ ਗਿਆ ਤੇ ਅਗਰ ਅਸ ਘਰ ਜਾਚੇ ਔਰ ਆਪਣੇ ਬਜ਼ੁਰਗਾਂ ਦੇ ਨੇੜੇ ਨਹੀਂ ਜਾਣਾ ਚਾਹੀਦਾ ਉਹਦੇ ਦੂਰਾ ਗਿਆ ਉਹਦੇ ਕਰਕੇ ਉਹਨੇ ਥੋੜਾ ਡਿਸਟੈਂਸ ਰੱਖਣਾ ਚਾਹੀਦਾ ਕਿਉਂਕਿ ਅਗਰ ਅਸੀਂ ਬਿਮਾਰੀ ਉਹ ਆ ਗਈ ਤੇ ਉਹਨੇ ਲੈ ਲੱਗਾ ਕਿਉਂਕਿ ਉਹਦੇ ਚ ਕੰਪਲੀਕੇਸ਼ਨ ਤੇ ਡੈਥ ਰੇਟ ਜਿਹੜਾ ਹੈ ਥੋੜਾ ਜਿਹਾ ਜ਼ਿਆਦਾ ਹੈ ਜਿਹੜਾ ਨਾਰਮਲ ਪਾਪੂਲੇਸ਼ਨ ਕੋਲੋਂ ਹੈ ਔਰ ਅੱਛੀ ਚੀਜ਼ ਇਹ ਹੈ ਕਿ ਸਾਡੇ ਇੰਡੀਆ ਚ ਰਿਕਵਰੀ ਰੇਟ ਜਿਹੜਾ ਉਹ ਕਾਫੀ ਅੱਛਾ ਹੋਈ ਹੈਗਾ ਜਿਹੜੇ ਵਰਲਡ ਚ ਕਾਫੀ ਜਿਹੜੀਆਂ ਕੰਟਰੀਜ਼ ਦੇਖੀਆਂ ਜਾਂ ਉਹਦੇ ਚ ਬਿਹਤਰੀਨ ਸਾਡਾ ਰਿਕਵਰੀ ਰੇਟ ਹੈ ਆਲਮੋਸਟ 75% ਰਿਕਵਰੀ ਰੇਟ ਹੈ ਔਰ ਜੰਮੂ ਚ ਵੀ ਇਹ ਦੇਖਿਆ ਜਾ ਰਿਹਾ ਕਿ ਸਾਡਾ ਜਿਹੜਾ ਡੈਥ ਰੇਟ ਹੈ ਉਹ ਬੜਾ ਮਤਲਬ ਕਿ ਬਾਕੀ ਜਗ੍ਹਾ ਕੋਲੋਂ ਅਜੇ ਤੱਕ ਘੱਟ ਹੈ ਔਰ ਕੇਸਿਸ ਵੀ ਇੰਨੇ ਜ਼ਿਆਦਾ ਕਿ ਆ ਰਹੇ ਬਾਕੀ ਦੇਸ਼ ਦੇ ਮੁਕਾਬਲੇ ਜੰਮੂ ਚ ਔਰ ਇਹ ਦਰਸਾਉਂਦਾ ਹੈ ਕਿ ਸਾਡੇ ਜਿਹੜੇ ਜੰਮੂ ਦੇ ਲੋਕ ਨੇ ਉਹ ਕਾਫੀ ਡਿਸਿਪਲਿਨ ਨੇ ਸਮਝਦਾਰ ਨੇ ਔਰ ਸਾਰੇ ਸੋਸ਼ਲ ਡਿਸਟੈਂਸਿੰਗ ਔਰ ਪ੍ਰਿਕਾਸ਼ਨ ਜਿਹੜੇ ਉਹਨੇ ਲੈਣੇ ਚਾਹੀਦੇ ਉਹ ਬੜੇ ਅੱਛੀ ਤਰ੍ਹਾਂ ਲੈ ਰਹੇ ਨੇ ਔਰ ਇਹ ਚੀਜ਼ ਅੱਗੇ ਜਾਈਏ ਅਸੀਂ ਇਸ ਬਿਮਾਰੀ ਤੋਂ ਬਚਾਈ ਸਕਦੀ ਹੈ ਔਰ ਤੁਸੀਂ ਆਗੇ ਕਿ ਅੱਗੇ ਅਗਰ ਕੇਸਿਸ ਵਧਾ ਦੇਣਾ ਔਰ ਇਸ ਅਸੀਂ ਪ੍ਰਿਵੈਂਸ਼ਨ ਵੀ ਕਰ ਲਈ ਉਹਦੇ ਬਾਵਜੂਦ ਉਹ ਆਉਂਦੀ ਹੈ ਤੇ ਇਹਦਾ ਅੱਗੇ ਅੱਗੇ ਕੀ ਸਮਾਧਾਨ ਹੈ ਹੁਣ ਮੈਂ ਤੁਸੀਂ ਇਹ ਦੱਸਣਾ ਚਾਹੁੰਦਾ ਕਿ ਇਹਦਾ ਜਿਹੜਾ ਅੱਗੇ ਸਮਾਧਾਨ ਹੈ ਉਹ ਹੈ ਵੈਕਸੀਨ ਵੈਕਸੀਨ ਉਹ ਚੀਜ਼ ਹੁੰਦੀ ਹੈ ਜਿਹਦੇ ਚ ਇੱਕ ਇੰਜੈਕਸ਼ਨ ਲਾਈ ਜੜੋ ਤੇ ਸਾਡੀ ਬਾਡੀ ਚ ਐਸੀ ਸ਼ਕਤੀ ਪੈਦਾ ਹੋ ਜਾਂਦੀ ਹੈ ਕਿ ਜਿਹੜੀ ਇਸ ਵਾਇਰਸ ਕਨੇ ਲੜੀ ਸਕਦੀ ਹੈ ਉਹ ਵੈਕਸੀਨ ਜਿਹੜੀ ਉਹ ਪੂਰੇ ਦੁਨੀਆਂ ਚ ਕਾਫੀ ਸਾਰੇ ਦੇਸ਼ ਔਰ ਕਾਫੀ ਸਾਰੀਆਂ ਕੰਪਨੀਆਂ ਜਿਹੜੀਆਂ ਬਣਾਉਣੀਆਂ ਸ਼ੁਰੂ ਕਰੀਆਂ ਜਿਹਦੀਆਂ ਨਾਰਮਲੀ ਇੱਕ ਵੈਕਸੀਨ ਦੀ ਬੰਦੇ ਆਲਮੋਸਟ 4 ਸਾਲ ਲੱਗੀ ਜਾਂਦੇ ਨੇ ਮਗਰ ਕਿਉਂਕਿ ਪੂਰਾ ਜਿਹੜੀ ਦੁਨੀਆਂ ਹੈ ਉਹ ਇਸ ਬਿਮਾਰੀ ਦੇ ਚੱਪਟ ਚ ਆਈ ਜਾਂਦੀ ਹੈ ਔਰ ਸਾਰੇ ਪਰੇਸ਼ਾਨ ਹੋਈ ਜਾਂਦੇ ਨੇ ਇਕਾਨਮੀ ਡਾਊਨ ਹੋਈ ਜਾਂਦੀ ਹੈ ਟ੍ਰੇਡ ਡਾਊਨ ਹੋਈ ਜਾਂਦਾ ਕਿ ਜਿਹੜੀ ਮੈਡੀਕਲ ਕੰਪਨੀਆਂ ਨੂੰ ਉਹਨੇ 4 ਸਾਲ ਨੂੰ ਆਪਣਾ ਜਿਹੜਾ ਵੈਕਸੀਨ ਬਣਾਉਣ ਦਾ ਪੀਰੀਅਡ ਹੈ ਆਲਮੋਸਟ 1 ਸਾਲ ਤੱਕ ਕਰੀ ਉੜਿਆ ਹੈ ਔਰ ਜਿਵੇਂ ਤੁਸੀਂ ਪਤਾ ਇਹ ਬਿਮਾਰੀ ਆਲਮੋਸਟ ਪਿਛਲੇ ਸਾਲ ਦਸੰਬਰ ਚ ਆਈ ਸੀ ਤੇ 1 ਸਾਲ ਅਸੀਂ ਆਲਮੋਸਟ ਇਸ ਸਾਲ ਦੇ ਆਖਿਰ ਤੱਕ ਹੋਈ ਜਾਣਾ ਮਤਲਬ ਕਿ ਅਸੀਂ ਐਕਸਪੈਕਟ ਕਰਾ ਰਹੇ ਹਾਂ ਕਿ ਇਸ